ਬਠਿੰਡਾ ਦੇ ਵਿੱਚ ਚੋਰੀ ਹੋਈ ਪੁਲਿਸ ਦੀ SLR ਰਾਈਫਲ ਹੁਣ ਪੁਲਿਸ ਨੂੰ ਮਿਲ ਗਈ ਹੈ। ਦੱਸ ਦਈਏ ਕਿ ਕੁਝ ਦਿਨ ਪਹਿਲਾਂ ਬਠਿੰਡਾ ਪੁਲਿਸ ਅਤੇ ਕੁਝ ਬਦਮਾਸ਼ਾਂ ਦੇ ਵਿਚਕਾਰ ਮੁੱਠਭੇੜ ਹੋਈ ਸੀ। ਦਰਅਸਲ ਕਿਹਾ ਜਾ ਰਿਹਾ ਕਿ ਇੱਕ ਥਾਂ ਦੇ ਉੱਤੇ ਬਦਮਾਸ਼ਾਂ ਦੇ ਵੱਲੋਂ ਕਾਰ ਦੇ ਵਿੱਚੋਂ ਫਾਇਰਿੰਗ ਕੀਤੀ ਗਈ ਸੀ ਅਤੇ ਜਦੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਗਈ ਤਾਂ ਪੁਲਿਸ ਨੇ ਇਸ ਕਾਰ ਦਾ ਪਿੱਛਾ ਕਰਦੇ ਹੋਏ ਅੱਗੇ ਜਾ ਕੇ ਨਾਕਾ ਲਗਵਾ ਦਿੱਤਾ ਸੀ। ਪਰੰਤੂ ਜਦੋਂ ਇਹ ਬਦਮਾਸ਼ ਫਾਇਰਿੰਗ ਕਰਕੇ ਉੱਥੋਂ ਫਰਾਰ ਹੁੰਦੇ ਨੇ ਤਾਂ ਨਾਕੇ ਦੇ ਉੱਤੇ ਜਾ ਕੇ ਇਹਨਾਂ ਦੀ ਪੁਲਿਸ ਦੇ ਨਾਲ ਵੀ ਮੁੱਠਭੇੜ ਹੋ ਜਾਂਦੀ ਹੈ। ਮੁੱਠਭੇੜ ਦੇ ਵਿੱਚ ਕਿਹਾ ਜਾ ਰਿਹਾ ਸੀ ਕਿ ਇੱਕ ਪੁਲਿਸ ਮੁਲਾਜ਼ਮ ਦੀ SLR ਰਾਈਫਲ ਜੋ ਹੈ ਉਹ ਖੋ ਕੇ ਫਰਾਰ ਹੋਏ ਨੇ, ਪਰ ਹੁਣ ਉਸ ਖਬਰ ਦੇ ਵਿੱਚ ਵੱਡਾ ਖੁਲਾਸਾ ਹੋਇਆ। ਦਰਅਸਲ ਕਿਹਾ ਜਾ ਰਿਹਾ ਕਿ ਜਦੋਂ ਪੁਲਿਸ ਮੁਲਾਜ਼ਮਾਂ ਦੀ ਮੁੱਠਭੇੜ ਹੁੰਦੀ ਹੈ ਬਦਮਾਸ਼ਾਂ ਦੇ ਨਾਲ ਤਾਂ ਉਹਨਾਂ ਦੀ ਜੋ SLR ਰਾਈਫਲ ਹੈ ਉਹ ਜੋ ਬਦਮਾਸ਼ਾਂ ਦੀ ਕਾਰ ਹੈ ਉਸ ਦੇ ਵਿੱਚ ਫਸ ਜਾਂਦੀ ਹੈ ਅਤੇ ਕਾਫੀ ਅੱਗੇ ਜਾ ਕੇ ਉਹ ਰਸਤੇ ਦੇ ਵਿੱਚ